ਨਹੀਂ ਪੁੱਛਿਆ ਜੀ ਹੌਲੀ ਆਰਾਮ ਨਾਲ ਪੁੱਲ ਦੇ ਜੀ ਦੇਵਾ ਗਲੀ ਤੋਂ ਅੱਗੇ ਮੋੜ ਲੈ ਕੁੱਤੇ ਅੱਗੇ ਬੈਠੇ ਹੋਏ ਆ ਚੁੱਪ ਰਹੀ ਤਾਂ ਵੈਲਕਮ ਬੈਕ ਟੂ ਮਾਈ ਨਿਊ ਬਲੌਗ ਆਈ ਹੋਪ ਤੋ ਸਾਰੇ ਵਧੀਆ ਅਤੇ ਕੈਂਟ ਹੋਣਗੇ ਅਤੇ ਮੈਂ ਵੀ ਕੈਂਟ ਹਾਂ ਤਾਂ ਟਾਈਮਿੰਗ ਇਸ ਵੇਲੇ ਹੋ ਰਹੀ ਆ ਦੁਪਹਿਰ ਦੇ 1 ਅਤੇ ਕਾਫੀ ਲੇਟ ਸਟਾਰਟ ਕੀਤਾ ਬਲੌਗ ਕਿਉਂਕਿ 11 ਵਜੇ ਉੱਠਦੇ ਉੱਠਦੇ ਅਤੇ ਕਾਫੀ ਲੇਟ ਉੱਠੇ ਹਾਂ ਅਤੇ ਗਲੀ ਵਿੱਚ ਭੰਡਾਰਾ ਆਇਆ ਮੰਮੀ ਉਧਲੇ ਪਾਸੇ ਗਏ ਆ ਤਾਂ ਭੰਡਾਰਾ ਆਪਣਾ ਦੇਖਣ ਗਏ ਆ ਬਾਕੀ ਪਤਾ ਨਹੀਂ ਬਲੌਗ 'ਚ ਅੱਜ ਕੀ ਕਰਨਾ ਪੂਰਨ ਕੀ ਕਰਨਾ ਜੋ ਵੀ ਹੋਊਗਾ ਤਾਂ ਦਿਖਾ ਦੇਵਾਂਗੇ ਦੇਖ ਲਿਓ ਅਤੇ ਇੰਨਾ ਪਤਾ ਕਿ ਬਾਹਰ ਬਦਲਾਅ ਦੀ ਕਾਫੀ ਹੋਈ ਪਈ ਆ ਮੌਸਮ ਵਧੀਆ ਹੋ ਗਿਆ ਅਤੇ ਚਲੋ ਹੁਣ ਆਪਾਂ ਜਾ ਕੇ ਦੇਖਦੇ ਹਾਂ ਕਿ ਕਿੱਦਾਂ ਦਾ ਮੌਸਮ ਹੋਇਆ ਪਿਆ ਚੱਲਦੇ ਆਪਾਂ ਨੂੰ ਲਓ ਜੀ ਬੱਦਲ ਬੱਦਲ ਹੋਇਆ ਪਿਆ ਹਰ ਪਾਸੇ ਕਾਫੀ ਵਧੀਆ ਹਵਾ ਚੱਲਦੀ ਪਈ ਆ ਬੜਾ ਵਧੀਆ ਮੌਸਮ ਲੱਗਦਾ ਪਿਆ ਮੈਂ ਦੇਖਿਆ ਉਸ ਵਾਈਡ ਐਂਗਲ ਦਾ ਬਹੁਤ ਫਾਇਦਾ ਹੁੰਦਾ ਇਸ ਵਾਰ ਰਿਕਾਰਡਿੰਗ ਵੀ ਵਲੋਗਿੰਗ ਵੀ ਵਾਈਡ ਐਂਗਲ 'ਤੇ ਹੁੰਦੀ ਪਈ ਆ ਵਾਈਡ ਐਂਗਲ ਦਾ ਇਹ ਫਾਇਦਾ ਹੁੰਦਾ ਕਿ ਸਭ ਕੁਛ ਆਸੇ ਪਾਸੇ ਕਵਰ ਹੋ ਜਾਂਦਾ ਕਿਸੇ ਪੁੱਛਣ ਲੋੜ ਨਹੀਂ ਪੈਂਦੀ ਕਿ ਚੈੱਕ ਕਰੀ ਜਾਂ ਮੈਂ ਵੀਡੀਓ ਵਿੱਚ ਮੂੰਹ ਮੈਂ ਆਉਂਦਾ ਪਿਆ ਜਾਂ ਨਹੀਂ ਜੇ ਸਿੰਪਲ ਵੀਡੀਓ ਨਾ ਤਾਂ ਕਈ ਵਾਰ ਮੂੰਹ ਉੱਧਰ ਹੋ ਜਾਂਦਾ ਕਈ ਵਾਰ ਮੈਂ ਉੱਪਰ ਚਲ ਜਾਂਦਾ ਪਰ ਵਾਈਡ ਐਂਗਲ ਇੱਦਾਂ ਕੁਛ ਵੀ ਆ ਨਹੀਂ ਸਭ ਕੁਛ ਪਿੱਛੇ ਕਵਰ ਹੁੰਦਾ ਆਪਣੇ ਆਪ ਮੂੰਹ ਸਹੀ ਤਰੀਕੇ ਨਾਲ ਆਉਂਦੀ ਪੂਰੀ ਬੋਡੀ ਬੋਡੀ ਆ ਜਾਂਦੀ ਆ ਨਾ ਤੁਹਾਨੂੰ ਕੋਈ ਸੈਲਫੀ ਸਟਿੱਕ ਲੋੜ ਹੈਗੀ ਆ ਨਾ ਕੋਈ ਸਟਿੱਕ ਲੋੜ ਹੈਗੀ ਆ ਨਾ ਤੁਹਾਨੂੰ ਐਂ ਬਾਂਹ ਸਿੱਧੀ ਕਰਨੀ ਪੈਂਦੀ ਪਰ ਮੈਂ ਰੱਖੋ ਬਾਂਹ ਜਿਹਾ ਮਾਜੀ ਰੱਖੋ ਸਭ ਕੁਝ ਆਰਾਮ ਨਾਲ ਕਵਰ ਹੁੰਦਾ ਪਿੱਛੇ ਵਾਈਡ ਐਂਗਲ 'ਚ ਬਲੋਗਿੰਗ ਕਰੋ ਸਭ ਤੋਂ ਵਧੀਆ ਬਲੋਗਿੰਗ ਵਾਈਡ ਐਂਗਲ 'ਚ ਹੀ ਹੁੰਦੀ ਮੈਂ ਦੇਖਿਆ ਵੈਸੇ ਤਾਂ ਹੁਣ ਲੱਗਾ ਗਾਇਸ ਮੈਂ ਕਰਨ ਲੰਚ ਲੰਚ ਵਿੱਚ ਆਪਣੇ ਹੈਗਾ ਆ ਆਲੂ ਸਬਜ਼ੀ ਅਤੇ ਰੋਟੀ ਅਤੇ ਰੋਟੀ ਮੰਮੀ ਰੱਖ ਦੇ ਸੀ ਤਾਂ ਹੁਣ ਆਪਾਂ ਖਾਂਦੇ ਹਾਂ ਚਲੀਏ ਕਮਰੇ 'ਚ ਲੈ ਕੇ ਉਹਨੂੰ ਗਾਇਸ ਹੁਣ ਚੱਲਾਂ ਮੈਂ ਮੱਥਾ ਟੇਕਣ ਪੀਰਾਂ 'ਤੇ ਇੱਧਰ ਸਾਡੀ ਭੈਣ ਪੜ੍ਹਾਈ ਕਰ ਰਹੇ ਹੈ ਉਹ ਮੈਂ ਕਿਹਾ ਮੈਂ ਚੱਲਾਂ ਪੀਰਾਂ ਦੇ ਮੱਥਾ ਟੇਕਣ ਉਹ ਮੈਂ ਇਹੀ ਕਿਹਾ ਮੈਨੂੰ ਪਤਾ ਨਾ ਇਹ ਕਿਹਾ ਮੈਂ ਚੱਲਾਂ ਪੀਰਾਂ ਦੇ ਮੱਥਾ ਟੇਕਣ ਤੂੰ ਜ਼ਿਆਦਾ ਨਾ ਬੋਲ ਠੀਕ ਆ ਤਾਂ ਆਪਣਾ ਬਾਹਰ ਖੜਾ ਪਿਆ ਮੋਟਰਸਾਈਕਲ ਦੇਖਦਾ ਨਹੀਂ ਹੋਣਾ ਅੱਜ ਦਾ ਖਾਂਦੇ ਹਾਂ ਹਾਂ ਮੰਮੀ ਬਾਹਰ ਕਹਿੰਦੇ ਬੈਠੇ ਕੀ ਹੋਇਆ ਚੱਲੇ ਕਿੱਥੇ ਆਪਾਂ ਕੈਸੇ ਲੱਤਾਂ ਵੀ ਨੰਗੀ ਉਹ ਡਰਦੇ ਵਿਚਾਰੇ ਡਰ ਗਏ ਉਹ ਅੱਗੇ ਦੋ ਬੈਠੇ ਹਾਰੇ ਖਤਰਨਾਕ ਦੇਵਾ ਗਲੀ ਤੋਂ ਅੱਗੇ ਮੋੜ ਲੈ ਕੁੱਤੇ ਅੱਗੇ ਬੈਠੇ ਹੋਏ ਆ ਚੁੱਪ ਰਹੀ ਜੱਟ ਆ ਗਏ ਆ ਚਾਂਪ ਖਾਣ ਚਾਂਪਾਂ ਸਟੋਲ ਮੈਗੀ ਖਾਣੀ ਯਾਰ ਮੋਮੋਜ਼ ਵਾਲੇ ਪੰਜ ਰੋਟੀ ਦੇ ਖਾਣੀ ਖਾਓ ਜੀ ਇਦਾਂ ਅਚਾਰ ਪੈ ਜਾਂਦਾ ਇਦਾਂ ਲਾ ਸਹੀ ਚੀਜ਼ ਹੈ ਯਾਰ ਆਹ ਬਹੁਤ ਆ ਆਏ ਬੰਦਾ ਖੁੱਲਾ ਪਿਆ ਜਾ ਵੱਡਾ ਬਾਦ ਹੈ ਹੀ ਨਹੀਂ ਮੋਰੇ ਗੜੇ ਦੀ ਗੱਡੀ ਕੱਢ ਕੇ ਆ ਪਹਿਲਾਂ ਚਿੱਟੇ ਵਾਲੇ ਦੀ ਉਹ ਯਾਰ ਸਾਡਾ ਗਾੜੀ ਜਾਂ ਚੱਪ ਜਾਂਦੇ ਆ
रुपया कटना ही है। कतूरा पानी कितों अंदर आ गया। चल चलो बाहर नू चल। ओ चल आया ते हुण बारी आ चुकी आ ब्लॉग नू एंड करन दी। आई होप तुहानू अज दा ब्लॉग वधिया लग्गिया होणा। जे ब्लॉग वधिया लग्गिया तां कर दिओ लाइक ते चैनल कर सबसक्राइब ते मिलदे आ नैक्सट ब्लॉग विच। ते हुण दे लई बाय। तो गाइस हम चलना मैं मत्था टेकन यार मम्मा। तो गाइस हम चलने आप नहीं।